ਹੈਲੋ ਦੋਸਤੋ, ਅਰਮਾਨਦੀਪ ਹੈਲਥ ਟਿਪਸ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਦੋਸਤੋ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਸਰਦੀ, ਖਾਂਸੀ ਅਤੇ ਜ਼ੁਕਾਮ। ਦੋਸਤੋ, ਕਈ ਵਾਰੀ ਇਸ ਦੇ ਨਾਲ ਸਾਡਾ ਗਲਾ ਵੀ ਖਰਾਬ ਹੋ ਜਾਂਦਾ ਹੈ, ਗਲਾ ਦਰਦ ਕਰਨ ਲੱਗ ਪੈਂਦਾ ਹੈ ਅਤੇ ਬੁਖਾਰ ਵੀ ਹੋ ਜਾਂਦਾ ਹੈ। ਦੋਸਤੋ, ਸਰਦੀਆਂ ਸ਼ੁਰੂ ਹੋਣ ਜਾ ਰਹੀਆਂ ਹਨ ਅਤੇ ਅਕਸਰ ਹੀ ਸਰਦੀਆਂ ਸ਼ੁਰੂ ਹੋਣ ਦੇ ਨਾਲ ਕਈਆਂ ਦੋਸਤਾਂ ਨੂੰ ਸਰਦੀ, ਜ਼ੁਕਾਮ ਅਤੇ ਬੁਖਾਰ ਦੀ ਸਮੱਸਿਆ ਆ ਜਾਂਦੀ ਹੈ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜਾਣਾਂਗੇ ਕਿ ਇਸ ਨੂੰ ਕਿਵੇਂ ਘਰ ਵਿੱਚ ਹੀ ਠੀਕ ਕੀਤਾ ਜਾ ਸਕਦਾ ਹੈ ਅਤੇ ਇਸ ਨੁਸਖੇ ਨੂੰ ਵਰਤਣ ਵੇਲੇ ਕੀ ਪਰਹੇਜ਼ ਰੱਖਣੇ ਹਨ। ਆਓ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਅਤੇ ਜਾਣਦੇ ਹਾਂ ਸਾਨੂੰ ਕੀ ਸਮਾਨ ਚਾਹੀਦਾ ਹੈ ਇਸ ਨੁਸਖੇ ਨੂੰ ਬਣਾਉਣ ਵਾਸਤੇ। ਦੋਸਤੋ, ਸਭ ਤੋਂ ਪਹਿਲਾਂ ਹੈ ਜੀ ਬਨਾਸ਼ਕਾ। ਇਸ ਬੂਟੀ ਦਾ ਪ੍ਰਯੋਗ ਪੁਰਾਣੇ ਸਮੇਂ ਤੋਂ ਹੀ ਸਰਦੀ, ਜ਼ੁਕਾਮ, ਖਾਂਸੀ ਨੂੰ ਠੀਕ ਕਰਨ ਵਿੱਚ ਕੀਤਾ ਜਾਂਦਾ ਹੈ ਦੋਸਤੋ, ਅਤੇ ਇਹ ਬੂਟੀ ਬਹੁਤ ਹੀ ਗੁਣਕਾਰੀ ਹੈ। ਨੰਬਰ 2 ਤੇ ਹੈ ਜੀ ਮਲੱਠੀ। ਦੋਸਤੋ, ਇਹ ਵੀ ਬਹੁਤ ਹੀ ਗੁਣਕਾਰੀ ਔਸ਼ਧੀ ਹੈ। ਇਸ ਦਾ ਇਸਤੇਮਾਲ ਜਦੋਂ ਕਿਸੇ ਵਿਅਕਤੀ ਨੂੰ ਕਫ ਕਰਕੇ ਕਮਜ਼ੋਰੀ ਆਉਂਦੀ ਹੈ, ਉਸ ਕਮਜ਼ੋਰੀ ਨੂੰ ਦੂਰ ਕਰਨ ਲਈ ਕੀਤਾ ਜਾਂਦਾ ਹੈ। ਕਿਉਂਕਿ ਜਦੋਂ ਸਾਡੇ ਸਰੀਰ ਨੂੰ ਸਰਦੀ, ਜ਼ੁਕਾਮ ਅਤੇ ਬੁਖਾਰ ਹੋ ਜਾਂਦਾ ਹੈ ਤਾਂ ਸਾਡਾ ਸਰੀਰ ਬਿਲਕੁਲ ਹੀ ਨਿਢਾਲ ਜਿਹਾ ਹੋ ਜਾਂਦਾ ਹੈ, ਤਾਂ ਉਸ ਵੇਲੇ ਮਲੱਠੀ ਦਾ ਪ੍ਰਯੋਗ ਕੀਤਾ ਜਾਂਦਾ ਹੈ। ਇਹ ਬਹੁਤ ਹੀ ਵਧੀਆ ਇੱਕ ਔਸ਼ਧੀ ਹੈ ਦੋਸਤੋ। ਤੀਸਰਾ ਹੈ ਜੀ ਅਦਰਕ। ਦੋਸਤੋ, ਅਦਰਕ ਦਾ ਕੰਮ ਸਾਡੇ ਸਰੀਰ ਵਿੱਚੋਂ ਜੋ ਜਠਰ ਅਗਨੀ ਠੰਡੀ ਹੋ ਜਾਂਦੀ ਹੈ ਜ਼ੁਕਾਮ ਦੇ ਕਰਕੇ ਜਾਂ ਘੱਟ ਹੋ ਜਾਂਦੀ ਹੈ, ਇਹ ਉਸ ਨੂੰ ਦੁਬਾਰਾ ਤੇਜ਼ ਕਰ ਦਿੰਦਾ ਹੈ ਅਤੇ ਜੋ ਬੁਖਾਰ ਕਰਕੇ ਸਾਨੂੰ ਭੁੱਖ ਲੱਗਣੀ ਬੰਦ ਹੋ ਜਾਂਦੀ ਹੈ, ਇਹ ਭੁੱਖ ਨੂੰ ਠੀਕ ਕਰਦਾ ਹੈ ਦੋਸਤੋ। ਸਰੀਰ ਵਿੱਚ ਗਰਮੀ ਪੈਦਾ ਕਰਦਾ ਹੈ ਅਤੇ ਸਰੀਰ ਵਿੱਚੋਂ ਕਫ ਨੂੰ ਬਾਹਰ ਕੱਢਣ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ ਦੋਸਤੋ। ਚੌਥਾ ਹੈ ਜੀ ਸ਼ਹਿਦ। ਦੋਸਤੋ, ਸ਼ਹਿਦ ਇੱਕ ਐਂਟੀ ਬੈਕਟੀਰੀਅਲ ਹੁੰਦਾ ਹੈ। ਦੋਸਤੋ, ਸਰੀਰ ਵਿੱਚ ਜਿੰਨਾ ਵੀ ਬੈਕਟੀਰੀਆ ਸਾਡੇ ਗਲੇ, ਫੂਡ ਪਾਈਪ ਵਿੱਚ ਜਾਂ ਸਾਡੀ ਛਾਤੀ ਵਿੱਚ ਜਮ੍ਹਾਂ ਹੋ ਜਾਂਦਾ ਹੈ ਜਾਂ ਇਸ ਦੇ ਕਾਰਨ ਇਨਫੈਕਸ਼ਨ ਹੋ ਜਾਂਦੀ ਹੈ, ਤਾਂ ਦੋਸਤੋ ਇਹ ਉਸ ਬੈਕਟੀਰੀਆ ਨੂੰ ਖਤਮ ਕਰਦਾ ਹੈ ਅਤੇ ਇਨਫੈਕਸ਼ਨ ਨੂੰ ਵੀ ਖਤਮ ਕਰ ਦਿੰਦਾ ਹੈ। ਪੰਜਵਾਂ ਹੈ ਦੋਸਤੋ ਤੁਲਸੀ। ਤੁਲਸੀ ਨੂੰ ਅਸੀਂ ਸਾਰੇ ਜਾਣਦੇ ਹੀ ਹਾਂ। ਇਸ ਦੇ ਗੁਣ ਜਿੰਨੇ ਵੀ ਦੱਸੇ ਜਾਣ ਉਨੇ ਘੱਟ ਹਨ। ਜਿਸ ਇਨਸਾਨ ਨੂੰ ਬਿਨਾਂ ਵਜ੍ਹਾ ਤੋਂ ਵਾਰੀ ਬੁਖਾਰ ਚੜ੍ਹਦਾ ਹੈ, ਕਦੇ ਟਾਈਫਾਇਡ ਹੋ ਜਾਂਦਾ ਹੈ, ਉਸ ਨੂੰ ਤੁਲਸੀ ਦੇ 4 ਪੱਤੇ ਉਬਾਲ ਕੇ ਹਰ ਰੋਜ਼ ਪੀਣੇ ਸ਼ੁਰੂ ਕਰ ਦੇਣੇ ਚਾਹੀਦੇ ਹਨ। ਉਸ ਨੂੰ ਕਦੇ ਦੁਬਾਰਾ ਬੁਖਾਰ ਨਹੀਂ ਹੋਏਗਾ, ਕਦੇ ਟਾਈਫਾਇਡ ਨਹੀਂ ਹੋਏਗਾ। ਦੋਸਤੋ, ਇੱਥੇ ਤੁਲਸੀ ਦਾ ਉਪਯੋਗ ਅਸੀਂ ਬੁਖਾਰ ਨੂੰ ਠੀਕ ਕਰਨ ਅਤੇ ਉਸ ਦੇ ਵਾਇਰਸ ਨੂੰ ਠੀਕ ਕਰਨ ਅਤੇ ਇਨਫੈਕਸ਼ਨ ਨੂੰ ਠੀਕ ਕਰਨ ਲਈ ਇਸ ਦਾ ਇਸਤੇਮਾਲ ਕਰਾਂਗੇ। ਆਓ ਜਾਣਦੇ ਹਾਂ ਦੋਸਤੋ ਇਸ ਨੁਸਖੇ ਨੂੰ ਬਣਾਉਣਾ ਕਿਵੇਂ ਹੈ ਜਾਂ ਤਿਆਰ ਕਿਵੇਂ ਕਰਨਾ ਹੈ। ਦੋਸਤੋ, ਸਭ ਤੋਂ ਪਹਿਲਾਂ ਇੱਕ ਖਾਲੀ ਬਰਤਨ ਲਓ ਅਤੇ ਉਸ ਵਿੱਚ ਪਾਣੀ ਦਾ 1 ਗਲਾਸ ਪਾ ਦਿਓ। ਪਾਣੀ ਨੂੰ ਚੰਗੀ ਤਰ੍ਹਾਂ ਉਬਲ ਜਾਣ ਦਿਓ ਦੋਸਤੋ। ਜਦੋਂ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਆ ਜਾਂਦਾ ਹੈ ਤਾਂ ਇਸ ਵਿੱਚ ਬਨਾਸ਼ਕੇ ਬੂਟੀ ਦੀਆਂ ਜੋ ਅਸੀਂ 2-3 ਵੱਲਾਂ ਇਸ ਵਿੱਚ ਪਾ ਦੇਣੀਆਂ ਹਨ ਅਤੇ ਇਸ ਤੋਂ ਬਾਅਦ ਇਸ ਵਿੱਚ ਅਦਰਕ ਦਾ ਟੁਕੜਾ ਪਾ ਦੇਣਾ ਹੈ, ਲਗਭਗ ਅੱਧਾ ਇੰਚ ਦੇ ਬਰਾਬਰ। ਇਸ ਨੂੰ ਕੱਟ ਲਓ ਜਾਂ ਨੱਪ ਕੇ ਫੇਹ ਲਓ ਦੋਸਤੋ। ਇਸ ਨੂੰ ਚੰਗੀ ਤਰ੍ਹਾਂ ਬਰੀਕ ਕਰਕੇ ਇਸ ਵਿੱਚ ਪਾ ਦਿਓ ਦੋਸਤੋ। ਇਸ ਤੋਂ ਬਾਅਦ 2 ਡੰਡੀਆਂ ਲਗਭਗ ਇੰਚ 1.5 ਇੰਚ ਦੀਆਂ ਇਸ ਵਿੱਚ ਮਲੱਠੀ ਦੀਆਂ ਪਾਉਣੀਆਂ ਹਨ ਦੋਸਤੋ। ਇਸ ਦੇ ਵੀ ਤੁਸੀਂ ਬਰੀਕ ਟੁਕੜੇ ਕਰਕੇ ਇਸ ਵਿੱਚ ਪਾਉਣੇ ਹਨ ਤਾਂ ਜੋ ਇਸ ਵਿੱਚ ਚੰਗੀ ਤਰ੍ਹਾਂ ਮਿਲ ਜਾਵੇ। ਇਸ ਤੋਂ ਬਾਅਦ ਦੋਸਤੋ ਇਸ ਵਿੱਚ ਤੁਲਸੀ ਦੇ 3-4 ਪੱਤੇ ਇਸ ਵਿੱਚ ਉਬਲਣ ਲਈ ਪਾਉਣੇ ਹਨ ਦੋਸਤੋ। ਜੇਕਰ ਤੁਹਾਡੇ ਕੋਲੇ ਤੁਲਸੀ ਦੇ ਪੱਤੇ ਨਹੀਂ ਹਨ ਤਾਂ ਬਾਜ਼ਾਰ ਵਿੱਚੋਂ ਤੁਹਾਨੂੰ ਤੁਲਸੀ ਦਾ ਅਰਕ ਮਿਲ ਜਾਵੇਗਾ। ਇਸ ਦੇ 3-4 ਡ੍ਰੌਪਸ ਤੁਸੀਂ ਇਸ ਵਿੱਚ ਪਾਉਣੇ ਹਨ। ਹਾਂ, ਬਸ਼ਰਤੇ ਦੋਸਤੋ ਇਹ ਤੁਲਸੀ ਬਿਲਕੁਲ ਸਹੀ ਹੋਵੇ। ਇਸ ਤੋਂ ਬਾਅਦ ਦੋਸਤੋ ਇਸ ਨੂੰ ਲਗਭਗ 4-5 ਮਿੰਟ ਮੱਠੀ ਜਿਹੀ ਅੱਗ 'ਤੇ, ਲੋ ਫਲੇਮ 'ਤੇ, ਜੇ ਤੁਸੀਂ ਗੈਸ 'ਤੇ ਬਣਾ ਰਹੇ ਹੋ ਤਾਂ ਲੋ ਫਲੇਮ 'ਤੇ ਇਸ ਨੂੰ ਉਬਾਲੋ ਲਗਭਗ 5 ਮਿੰਟ। ਜਦੋਂ ਇਹ ਪਾਣੀ 1 ਗਲਾਸ ਤੋਂ ਅੱਧੇ ਗਲਾਸ ਤੱਕ ਰਹਿ ਜਾਵੇ ਤਾਂ ਇਸ ਨੂੰ ਉਤਾਰ ਲਓ ਅਤੇ ਇਸ ਨੂੰ ਕਿਸੇ ਬਰਤਨ ਵਿੱਚ ਪੁਣ ਲਓ ਦੋਸਤੋ। ਅਤੇ ਇਸ ਤੋਂ ਬਾਅਦ ਇਸ ਵਿੱਚ ਲਗਭਗ 1 ਚਮਚ ਸ਼ਹਿਦ ਦਾ ਪਾ ਦਿਓ ਦੋਸਤੋ। ਇਸ ਨੂੰ ਚੰਗੀ ਤਰ੍ਹਾਂ ਇਸ ਵਿੱਚ ਮਿਲਾ ਲਓ। ਤੁਹਾਡਾ ਨੁਸਖਾ ਬਣ ਕੇ ਤਿਆਰ ਹੈ ਦੋਸਤੋ। ਆਓ ਦੋਸਤੋ ਜਾਣਦੇ ਹਾਂ ਇਸ ਦਾ ਇਸਤੇਮਾਲ ਕਿਵੇਂ ਕਰਨਾ ਹੈ ਅਤੇ ਕਦੋਂ ਕਰਨਾ ਹੈ। ਦੋਸਤੋ, ਜਿਨ੍ਹਾਂ ਨੂੰ ਖਾਂਸੀ ਦੀ ਪ੍ਰੋਬਲਮ ਸਵੇਰੇ ਆਉਂਦੀ ਹੈ ਉਹਨਾਂ ਨੂੰ ਇਹ ਸਵੇਰੇ ਖਾਲੀ ਪੇਟ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਅਤੇ ਇੱਕ ਗੱਲ ਹਾਂ ਦੋਸਤੋ, ਜਦੋਂ ਇਸ ਕਾੜੇ ਨੂੰ ਅਸੀਂ ਬਣਾਉਣੇ ਹਾਂ ਇਸ ਦਾ ਇਸਤੇਮਾਲ ਉਦੋਂ ਹੀ ਗਰਮ ਕੋਸੇ ਦਾ ਕਰਨਾ ਹੈ। ਜੇਕਰ ਇਸ ਕਾੜੇ ਵਿੱਚੋਂ ਥੋੜ੍ਹਾ ਬਹੁਤਾ ਕਾੜਾ ਬਚ ਜਾਂਦਾ ਹੈ ਤਾਂ ਦੋਸਤੋ ਉਸ ਨੂੰ ਦੁਬਾਰਾ ਗਰਮ ਕਰਕੇ ਨਹੀਂ ਵਰਤਣਾ।
ਇਸ ਨੂੰ ਹਮੇਸ਼ਾ ਤਾਜ਼ਾ ਹੀ ਬਣਾ ਕੇ ਵਰਤਣਾ ਹੈ ਦੋਸਤੋ। ਇਸ ਨੁਸਖੇ ਨੂੰ ਵਰਤਦੇ ਸਮੇਂ ਕੁਝ ਖਾਸ ਧਿਆਨ ਰੱਖਣਾ ਖਾਣ ਪੀਣ ਦਾ ਦੋਸਤੋ। ਇਸ ਵਿੱਚ ਕਿਸੇ ਵੀ ਤਰ੍ਹਾਂ ਦਾ ਅਚਾਰ ਪ੍ਰਯੋਗ ਨਹੀਂ ਕਰਨਾ ਦੋਸਤੋ, ਕੋਈ ਵੀ ਖੱਟੀ ਚੀਜ਼ ਦਾ ਪ੍ਰਯੋਗ ਨਹੀਂ ਕਰਨਾ, ਨਾ ਹੀ ਕੋਈ ਐਸੀ ਚੀਜ਼ ਖਾਣੀ ਹੈ ਜਿਸ ਵਿੱਚ ਪਾਣੀ ਜ਼ਿਆਦਾ ਹੁੰਦਾ, ਜਿਵੇਂ ਕਿ ਟਮਾਟਰ, ਖੀਰਾ ਆਦਿ। ਦੋਸਤੋ ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਨਹੀਂ ਪੀਣਾ ਦੋਸਤੋ, ਖਾਣਾ ਖਾਣ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਪਾਣੀ ਪੀ ਸਕਦੇ ਹੋ। ਇੱਕ ਗੱਲ ਹੋਰ ਦੋਸਤੋ, ਤੁਸੀਂ ਅਰਬੀ ਅਤੇ ਕੇਲਾ ਇਸ ਦਾ ਇਸਤੇਮਾਲ ਬਿਲਕੁਲ ਨਹੀਂ ਕਰਨਾ ਦੋਸਤੋ। ਇਹ ਨੁਸਖਾ ਬਹੁਤ ਹੀ ਵਧੀਆ ਦੋਸਤੋ ਅਤੇ ਕੁਝ ਹੀ ਦਿਨਾਂ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਇੱਕ ਗੱਲ ਹੋਰ ਦੋਸਤੋ, ਇਸ ਕਾੜੇ ਨੂੰ ਉਹ ਲੋਕ ਬਿਲਕੁਲ ਵੀ ਇਸਤੇਮਾਲ ਨਹੀਂ ਕਰ ਸਕਦੇ ਜਿਨ੍ਹਾਂ ਨੂੰ ਸੁੱਕੀ ਖਾਂਸੀ ਆਉਂਦੀ ਹੈ। ਉਮੀਦ ਹੈ ਦੋਸਤੋ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ ਤਾਂ ਦੋਸਤੋ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦਿਓ ਆਪਣੇ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਦੇ ਨਾਲ। ਦੋਸਤੋ ਮੈਂ ਇਸ ਚੈਨਲ ਉੱਪਰ ਤੁਹਾਡੇ ਸਿਹਤ ਨਾਲ ਜੁੜੀਆਂ ਵੀਡੀਓ ਅਪਲੋਡ ਕਰਦਾ ਰਹਿੰਦਾ ਹਾਂ, ਇਸ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਜੋ ਮੇਰੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਦੋਸਤੋ ਤੁਹਾਡੀ ਸਿਹਤ ਨਾਲ ਜੁੜੀ ਇੱਕ ਹੋਰ ਵੀਡੀਓ ਦੇ ਨਾਲ।